65 ਮੋਹਾਲੀ ਤੋਂ ਬਾਈ ਜੋਨੀ ਸਟੈਂਡਰਡ ਬੁਲਟ ਲੈ ਕੇ ਆਏ ਸੀਗੇ ਆਪਣੇ ਕੋਲ ਇੰਜਨ ਦਾ ਫੁੱਲ ਕੰਮ ਕਰਾਉਣ ਵਾਸਤੇ। ਕਿਟ ਕੁੱਟ ਕਹਿੰਦੇ ਨਵੀਂ ਪਾ ਦਿਓ, ਜੋ ਪੈਂਦਾ ਪਾ ਦਿਓ, ਕ੍ਰੈਂਕ ਦਾ ਕੰਮ ਕਰਾ ਦਿਓ ਤੇ ਨਵਾਂ ਬਣਾ ਦਿਓ। ਤੇ ਜਦੋਂ ਜੀ ਆਪਾਂ ਚੈੱਕ ਕੀਤਾ ਕਾਹਦੀ ਆਵਾਜ਼ ਆ ਲੋ ਤੁਹਾਨੂੰ ਨੌਲੇਜ ਵਾਸਤੇ ਦਿਖਾਉਣੇ ਆ ਜੀ। ਸੁਣਿਓ ਉਸਤਾਦ ਜੀ, ਮਾਰਿਓ ਕਿੱਕ ਆ, ਸੁਣੋ ਆਵਾਜ਼। ਆਹ ਚੋਂ ਆਵਾਜ਼ ਆਈ ਜਾ ਰਹੀ ਹੈ ਜੀ। ਤੇ ਬਾਈ ਜੋਨੀ ਕਹਿੰਦੇ ਦੋ ਜਗ੍ਹਾ ਦਿਖਾਇਆ ਸੀਗਾ। ਇੱਕ ਵੀਰ ਕਹਿੰਦਾ ਕ੍ਰੈਂਕ ਦੇ ਬੈਰਿੰਗ ਬੋਲਦੇ ਨੇ ਤੇ ਇੱਕ ਵੀਰ ਕਹਿੰਦਾ ਮਤਲਬ ਸੀਜ ਹੋਇਆ ਵਾ, ਮਤਲਬ ਪਿਸਟਨ ਤੇ ਕ੍ਰੈਂਕ ਦਾ ਕੰਮ ਕਰਨਾ ਪੈਣਾ ਆਪਾਂ ਨੂੰ। ਤੇ ਵੀਰ ਹੋਣੀ ਆਪਣੀ ਇੰਸਟਾ ਤੇ ਦੇਖਦੇ ਸੀਗੇ ਵੀਡੀਓ, ਤਾਂ ਕਰਕੇ ਲੈ ਕੇ ਆਏ ਨੇ ਆਪਣੇ ਕੋਲ। ਤੇ ਤੁਹਾਨੂੰ ਸਟਾਰਟ ਕਰਕੇ ਵੀ ਚੈੱਕ ਕਰਵਾਉਣੇ ਘਰੇ। ਉਸਤਾਦ ਸਟਾਰਟ ਲੋ ਜੀ, ਕਰੋ ਚੈੱਕ। ਇਹ ਮਤਲਬ ਸੀਜ ਹੋਇਆ ਵਾ ਹੁੰਦਾ ਤਾਂ ਉਹਦੇ ਆਵਾਜ਼ ਕਰਦਾ। ਕੋਈ ਆਵਾਜ਼ ਨਹੀਂ, ਚੈੱਕ ਕਰ ਲਿਆ ਜੀ। ਤੇ ਨਾ ਤਾਂ ਜੀ ਦੇਖੋ ਪਿਸਟਨ ਸੀਜ ਹੋਏ ਦੀ ਆਵਾਜ਼ ਹੈ, ਨਾ ਕ੍ਰੈਂਕ ਦੇ ਬੈਰਿੰਗਾਂ ਦੀ ਆਵਾਜ਼ ਹੈ। ਲੋ ਨੌਲੇਜ ਵਾਸਤੇ ਤੁਹਾਨੂੰ ਦੱਸਦੇ ਆ ਜੀ ਕਾਹਦੀ ਆਵਾਜ਼ ਹੈ, ਖੋਲ ਕੇ ਦਿਖਾਉਂਦੇ ਆ। ਲਓ ਜੀ, ਖੋਲਦੇ ਆ ਇੱਧਰ ਟਾਪਾ, ਕਿੱਥੇ ਫਾਲਟ ਆ ਨਾਲ ਦੀ ਨਾਲ ਤੁਹਾਨੂੰ ਚੈੱਕ ਕਰਵਾਉਣੀ ਆ ਜੀ। ਕਰਿਓ ਚੈੱਕ। ਲਓ ਜੀ, ਖੋਲ ਲਿਆ, ਚੈੱਕ ਕਰਦੇ ਹਾਂ ਜੀ ਕਾਹਦੀ ਆਵਾਜ਼ ਆ। ਲੋ ਕਰੋ ਚੈੱਕ, ਆਹ ਆਵਾਜ਼ ਆ ਰਹੀ ਹੈ। ਲਓ ਜੀ, ਕੱਢਦੇ ਆ ਬਾਹਰ ਅਲਟਰਨੇਟਰ ਤੇ ਨਾਲ ਦੀ ਨਾਲ ਤੁਹਾਨੂੰ ਚੈੱਕ ਕਰਾਉਂਦੇ ਆ ਕਾਹਦੀ ਆਵਾਜ਼ ਆ। ਲੋ ਦੇਖ ਸਕਦੇ ਹੋ ਨਾ, ਅਲਟਰਨੇਟਰ ਦਾ ਬਿਲਕੁਲ ਠੀਕ ਆ। ਨਾਲ ਸਾਨੂੰ ਇਹ ਸ਼ੱਕ ਸੀਗਾ ਕਿ ਨਾਲ ਲੱਗਦਾ ਹੋਊਗਾ ਮੈਗਨੇਟ, ਪਰ ਮੈਗਨੇਟ ਨਾਲ ਲੱਗਿਆ ਨਹੀਂ ਹੋਇਆ, ਮੈਗਨੇਟ ਠੀਕ ਹੈ। ਆਹ ਲੈ ਚੈੱਕ ਕਰੋ, ਸਾਰੇ ਹੀ ਹਿਲਦਾ ਮੈਗਨੇਟ, ਮਤਲਬ ਇਹਦੇ 'ਚ ਕੋਈ ਫਾਲਟ ਨਹੀਂ ਸੀਗਾ। ਆ ਤਕਰੀਬਨ ਤੇਰਾ ਨਟੇ ਢਿੱਲਾ, ਨਟ ਢਿੱਲੇ ਹੋਣ ਕਰਕੇ ਇਹ ਆਵਾਜ਼ ਆਉਣ ਲੱਗ ਗਈ। ਕੋਈ ਕਹਿੰਦਾ ਸੀ ਤਾਂ ਕ੍ਰੈਂਕ ਦਾ ਕੰਮ ਬੈਰਿੰਗ ਪੈਣਗੇ, ਕੁਝ ਨਹੀਂ ਹੋਣੇ ਵਾਲਾ। ਹੁਣ ਇਹ ਨਟ ਐਡ ਕਰਕੇ ਤੁਹਾਨੂੰ ਸਟਾਰਟ ਕਰਕੇ ਸਾਊਂਡ ਚੈੱਕ ਕਰੋ ਚੈੱਕ। ਪ੍ਰੋਪਰ ਤਰੀਕੇ ਨਾਲ ਸਾਫ਼ ਸਫਾਈ ਹੋ ਚੁੱਕੀ ਹੈ ਜੀ, ਹੋ ਗਈ ਫਿਟਿੰਗ ਇਹਦੀ। ਤੁਹਾਨੂੰ ਹੁਣ ਪਹਿਲਾਂ ਵਾਂਗੂ ਟਿੱਕ ਮਾਰ ਕੇ ਚੈੱਕ ਕਰਵਾਉਂਦੇ। ਮਾਰੋ ਉਸਤਾਦ ਜੀ, ਹੌਲੀ ਹੌਲੀ ਲਓ, ਕਰੋ ਚੈੱਕ। ਹਟ ਗਈ ਆਵਾਜ਼ ਤੇ ਹੁਣ ਤੁਹਾਨੂੰ ਸਟਾਰਟ ਕਰਕੇ ਵੀ ਚੈੱਕ ਕਰਨਾ। ਉਸਤਾਦ ਜੀ ਕਰੋ ਸਟਾਰਟ, ਲਓ ਜੀ ਕਰੋ ਚੈੱਕ। ਠੀਕ ਹੈ ਜੀ, ਵੀਡੀਓ ਬਣਾਉਣ ਦਾ ਮਕਸਦ ਹੁੰਦਾ ਕਿ ਅਗਲੇ ਦਾ ਵੱਧ ਤੋਂ ਵੱਧ ਫਾਇਦਾ ਹੋ ਜਾਵੇ। ਤੇ ਬਾਈ ਜੋਨ ਦਾ ਹੋ ਜਾਣਾ ਸੀ ਨੁਕਸਾਨ, ਹੈ ਨਾ। ਬਾਈ ਜੋਨ ਨੂੰ ਚਲੋ ਫੋਨ ਕਰਕੇ ਦੱਸਤਾ ਕਿ ਇੰਜਨ ਦੇ ਕੰਮ ਕਰਨ ਦੀ ਲੋੜ ਨਹੀਂ ਹੈਗੀ, ਸਿਰਫ ਇਹਦੀ ਪ੍ਰੋਬਲਮ ਸੀਗੀ, ਸਰ ਗਿਆ। ਠੀਕ ਹੈ ਜੀ, ਸਮਝ ਗਏ ਹੋਵੋਗੇ। ਵੀਡੀਓ 'ਚ ਕੋਈ ਫਾਲਟ ਨਹੀਂ ਸੀਗਾ। ਹੁਣ ਆਪਾਂ ਇਹਦੇ 'ਚ ਕੁਝ ਨਹੀਂ ਕਰਿਆ, ਨਾ ਪੱਟਿਆ, ਨਾ ਖੋਲ੍ਹਿਆ, ਨਾ ਪਾਇਆ, ਸਿਰਫ ਮੈਗਨੇਟ ਦਾ ਨਟ ਨਾਟੀ ਟਾਈਟ ਕੀਤਾ। ਠੀਕ ਹੈ ਜੀ।